काल सारे में छोटा ट्रैक्टर मॉडल जिंदाबाद जंगल के सवाल का तो भी अपने चैनल को सब्सक्राइब कर लो। ਇਹ ਵੀਡੀਓ ਆਪਣੀ ਸਿਰਫ ਇਸ ਦੇ ਟਾਇਰਾਂ 'ਤੇ ਆ, ਇਸ ਦੇ ਟਾਇਰਾਂ ਬਾਰੇ ਆਪਾਂ ਤੁਹਾਨੂੰ ਨਾਲ ਜਿਹੜੀ ਗੱਲ ਸ਼ੇਅਰ ਕਰਨੀ ਆ। ਕਈ ਵੀਰਾਂ ਦੇ ਮਨ 'ਚ ਸਵਾਲ ਹੁੰਦਾ ਹੈ ਕਿ ਸਪੀਡ ਰਾਈਡਰ ਪੁੱਠੇ ਟਾਇਰ ਕਰਕੇ ਜੋ ਰਹੇ ਜੇ ਇਸ ਟਾਇਰ ਪੁੱਠੇ ਹੁੰਦੇ ਤਾਂ ਅਸੀਂ ਜ਼ੋਰ ਵੱਧ ਮਾਰਨਾ ਸੀਗਾ, ਪਰ ਉਹਦੇ ਟਾਇਰ ਫਿਕਸ ਹੁੰਦੇ ਆ ਅਤੇ ਉਹ ਪੁੱਠੇ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਦੇ ਹਾਂ ਇਸ ਵਿੱਚ ਆਪਾਂ ਦੋ ਆਪਸ਼ਨਾਂ ਲਾਈਆਂ ਨੇ ਜਿਸ ਦੇ ਨਾਲ ਆਪਾਂ ਟਾਇਰ ਪੁੱਠੇ ਵੀ ਕਰ ਸਕਦੇ ਹਾਂ, ਜਿੱਦਾਂ ਕਿ ਆ ਗੁੱਡੀ ਆ ਜਿਹੜੀ ਇਸਦੀ ਥੱਲੇ ਨੂੰ ਆਈ ਆਪਾਂ ਉੱਪਰ ਨੂੰ ਵੀ ਕਰ ਸਕਦੇ ਹਾਂ। ਪਹਿਲੀ ਆਪਸ਼ਨ ਜਿਹੜਾ ਆਪਣਾ 900 ਰੇਟ ਦਾ ਮਾਡਲ ਹੁੰਦਾ ਹੈ ਉਸ ਤੋਂ ਜਿਹੜੇ ਇਸ ਤਰ੍ਹਾਂ ਟਾਇਰ ਆਪਾਂ ਰਿਮ 'ਚੋਂ ਬਾਹਰ ਕੱਢ ਸਕਦੇ ਹਾਂ। ਇਹ ਟਾਇਰ ਤੁਸੀਂ ਪੁੱਠਾ ਲਾ ਸਕਦੇ ਹੋ, ਰੈਮ ਆ ਜਿਹੜਾ ਆਮ ਸਿੱਧਾ ਲੱਗਿਆ ਹੁੰਦਾ, ਜੇ ਪੁੱਠਾ ਲਾ ਕੇ ਤੁਸੀਂ ਜੇ ਇਸ ਤਰ੍ਹਾਂ ਟਾਇਰ ਲਾ ਕੇ ਗੁੱਡੀ ਸਿੱਧੀ ਵੀ ਕਰ ਸਕਦੇ ਅਤੇ ਇਸ ਤਰ੍ਹਾਂ ਗੁੱਡੀ ਤਾਣ ਵੀ ਕਰ ਸਕਦੇ। ਪਰ ਇਹ ਆਮ ਕਈ ਟਰੈਕਟਰਾਂ 'ਚ ਆਪਸ਼ਨ ਨਹੀਂ ਹੁੰਦੀ ਇਸ ਤਰ੍ਹਾਂ ਰੈਮ ਲਾਈ, ਕਈ ਟਰੈਕਟਰਾਂ ਦੇ ਜਿੱਥੇ ਨੁੱਕਰ ਬਣੀ ਹੁੰਦੀ ਜਿਹੜੇ ਆਹ ਨੁੱਕਰ ਬਣੀ ਹੁੰਦੀ ਅਤੇ ਉਸ ਦੇ ਟਾਇਰ ਆਸਾਨੀ ਨਾਲ ਨਹੀਂ ਹੁੰਦੇ। ਅਤੇ ਦੂਜੀ ਆਪਸ਼ਨ ਆਪਾਂ ਤੁਹਾਨੂੰ ਇਹ ਦੱਸ ਦਿੰਦੇ, ਦੂਜੀ ਆਪਸ਼ਨ ਆਪਣੀ ਇਹ ਆ ਜਿਹੜਾ ਟਾਇਰ ਆ ਤੁਸੀਂ ਫਿਕਸ ਨਹੀਂ ਕਰਦੇ ਇਸ ਤਰ੍ਹਾਂ ਜਿਹੜਾ ਟਾਇਰ ਆ ਲਾਈ ਕਰ ਰੱਖਦੇ। ਇਸਦਾ ਮੇਨ ਕੰਮ ਜਿਹੜਾ ਕਿ ਤੁਹਾਡੀ ਆਪਣੀ ਲਾਸਟ ਰਾਲ ਹੁੰਦੀ ਆ ਉਹਦੇ ਵਿੱਚ ਟੇਢੀ ਝੜੀ ਮਾਰਨੀ ਆ ਗਰੰਟਰ ਨਾਲ ਜਾਂ ਜਿੱਦਾਂ ਵੀ ਤੁਸੀਂ ਮਾਰ ਸਕਦੇ ਇਸ ਤਰ੍ਹਾਂ ਰੋਡ ਵਿੱਚ ਟੇਢੀ ਝੜੀ ਮਾਰਨੀ। ਅਤੇ ਕੋਈ ਵੀ ਪੈਨ ਜਾਂ ਕੈਪ ਜਿਹੜਾ ਇਸ 'ਤੇ ਪੂਰਾ ਪੂਰਾ ਚੜ੍ਹਦਾ ਹੋਵੇ ਉਹ ਲੈ ਲੈਣਾ ਹੈ ਅਤੇ ਉਸ ਵਿੱਚ ਵੀ ਜਿਹੜਾ ਵੀ ਤੁਸੀਂ ਨੰਘਾ ਲੈਣਾ ਹੈ ਉਹ ਵੇਖ ਸਕਦੇ ਤੁਸੀਂ ਇਸ ਵਿੱਚ ਰਾਲ ਲੰਘੀ ਵੀ ਆਪਾਂ ਪ੍ਰੈਮ ਸੀਲਾ ਦੀ ਇੱਥੋਂ ਦੀ ਰਾਈ ਟੇਢੀ ਰਾਲ ਲਈ ਆ ਅਤੇ ਇਹ ਜਿਹੜੀ ਰਾਡ ਆ ਇਸ ਤਰ੍ਹਾਂ ਇਸ ਵਿੱਚ ਪੈ ਜਾਂਦੀ ਹੈ ਜਾਨੀ ਕਿ ਇਸ ਵਿੱਚ ਫਿਕਸ ਹੋ ਜਾਂਦੀ ਆ ਜਿਹੜਾ ਕਿ ਟਾਇਰ ਸਲਿਪ ਨਹੀਂ ਮਾਰਦਾ ਗਾ। ਇਹਨਾਂ ਟਰੈਕਟਰ ਦਾ ਮਰਜ਼ੀ ਜੋਰ ਲਵਾਈ ਜਾਓ ਕਿਉਂਕਿ ਇਹ ਲੋਹਾ ਹੁੰਦਾ ਹਾਲ ਚੀਜ਼ ਹੁੰਦੀ ਆ ਇਹ ਬਹੁਤ ਮਜ਼ਬੂਤ ਹੁੰਦੀ ਆ ਅਤੇ ਇਸ ਤਰ੍ਹਾਂ ਤੁਸੀਂ ਪੁੱਠਾ ਵੀ ਚੜ੍ਹਾ ਸਕਦੇ ਹੋ ਇਸ ਤਰ੍ਹਾਂ ਹੀ ਫਿਕਸ ਹੋ ਜਾਂਦਾ ਇਸ ਤਰ੍ਹਾਂ ਫਿਕਸ ਹੋ ਜਾਂਦਾ ਅਤੇ ਇਸ ਤਰ੍ਹਾਂ ਤੁਸੀਂ ਪੁੱਠਾ ਵੀ ਚੜ੍ਹਾ ਸਕਦੇ ਇਹ ਦੇਖ ਸਕਦੇ ਪੁੱਠਾ ਵੀ ਚੜ੍ਹ ਜਾਂਦਾ ਕਿ ਸਿੱਧਾ ਵੀ ਚੜ੍ਹ ਜਾਂਦਾ। ਪਰ ਇਹ ਆਪਸ਼ਨ ਉਹ ਟਰੈਕਟਰ ਵਾਸਤੇ ਆ ਜਿਹਨਾਂ ਦੀ ਇੱਧਰ ਨੁੱਕਰ ਬਣੀ ਹੁੰਦੀ ਆ ਅਤੇ ਟਾਇਰ ਨੂੰ ਪੁੱਠਾ ਲਾਉਣਾ ਚਾਹੁੰਦੇ ਨੇ ਪਰ ਉਹ ਲਾ ਨਹੀਂ ਸਕਦੇ, ਕਈ ਥਾਵਾਂ 'ਤੇ ਟਰੈਕਟਰ ਪੁੱਠੇ ਟਾਇਰ ਕੰਮ ਕਰਦੇ ਕਈ ਥਾਵਾਂ 'ਤੇ ਸਿੱਧੀ, ਹੁਣ ਆਪਾਂ ਇੱਕ ਪੁੱਠਾ ਅਤੇ ਇੱਕ ਸਿੱਧਾ ਵੀ ਕਰ ਸਕਦੇ ਸਾਡੇ ਕਿਤਾਬ ਨੂੰ ਅਤੇ ਕਿਤਾਬ ਨੂੰ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਈ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਕਰਕੇ ਦੱਸ ਦਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ ਅਤੇ ਕਿੱਦਾਂ ਦੀਆਂ ਆਪਾਂ ਵੀਡੀਓ ਲੈ ਕੇ ਆਈ ਅੱਗੇ ਅਤੇ ਅੱਗੇ ਆਪਣੀਆਂ ਵੀਡੀਓ ਆਉਣੀਆਂ ਰਹਿਣ ਅਤੇ ਆਪਣੇ ਚੈਨਲ ਨਾਲ ਜੁੜੇ ਰਹੋ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਸਹੀ ਵੀਡੀਓ ਅੱਗੇ ਆਪਾਂ ਇਹਦੇ ਵਿੱਚ ਪੂਰੀਆਂ ਆਪਾਂ ਪਾਵਾਂਗੇ।